प्यारे दर्शकों, तुहाडा स्वागत है। जिस तरह आपां पहलां भी चैनल दे विच देखते रहने कि वख-वख विषयां दे उत्ते आ जिहड़ियां उह सानूं वीडियोज़ आ जिहड़ियां उह लगभग मिलदियां ही रहिंदियां, ते पर अज जिहड़ा इक असीं साहित्यिक जिहड़ी प्रोग्राम दे अधीन गल करदे हां, जदों इस तरहां दियां वीडियोज़ असीं इस चैनल दे उपर देखदे हां, तां अज असीं साहित्यिक गल्लां ही आ जिहड़ियां करांगे, ते खास करके कविता दे हवाले नाल गल करांगे, ते कविता दे विच्चों वी आ जिहड़ी बाबा बलवंत दे हवाले नाल आ जिहड़ी आपां अज गल करांगे, ते ये गल्लां असीं डॉक्टर जिंदरपाल सिंह बराड़ जिहड़े प्रोफेसर पंजाबी यूनिवर्सिटी पंजाबी दे प्रोफेसर आ, ते कविता दे उपर उहनां दा वड्डा नाम आ ते वड्डा जिहड़ा काम आ, खास करके जिहड़ी पंजाबी अकादमी दिल्ली दा जिहड़ा आधुनिक पंजाबी कविता दा इतिहास आ उह सर होरां दी लेखणी आ जिहड़ी उह है। ते सर तुहाडा बहुत बहुत स्वागत है जी। मेहरबानी, शुक्रिया। हाँ जी, ते सर अज मैं कुछ जिहड़ियां गल्लबात आ तुहाडे नाल विद्यार्थी पद्धर दियां गल्लां जिहड़ियां कुछ आ जिहड़ियां तुहाडे नाल मतलब उस तरहां दियां ही गल्लां करनियां जिस तों सानूं बाबा बलवंत दी लेखनी बारे, बाबा बलवंत दे जीवन बारे, बाबा बलवंत दी विचारधारा या उन्हां दी किस तरहां दी प्रकिरति सी, इस तरहां दियां मुख तौर ते असीं गल्लां करनियां। ते मुढ़ तों जेकर मैं गल करां तां बाबा बलवंत आ जिहड़े उन्हां दा जन्म कित्थे हुंदा ते उन्हां दा जन्म कदों हुंदा जी, इस बारे सर। देखो, बाबा बलवंत का जोड़ा जन्म आ वो 1915 के विच हुंदा, ठीक है जी। नेष्टा पिंड दे विच हुंदा, ये अमृतसर, हुण अमृतसर जिला, तरन तारण जिला, इस इलाके दे विच पैंदा नेष्टा। ये जोड़े बाप आ दीनानाथ सी, उहदा नाम, माँ का नाम ज्ञान देई सी। जिथों तक गल हैगी कि असी ये जन्म बारे गल्लां क्यों करते हैं, तो जन्म बारे जिहड़ी गल करन दा साडा मुख मंतव हुंदा है कि कोई जिहड़ा साहितकार आ जदों पैदा हुंदा है तां उस दा जिहड़ा आला दुआला हुंदा, जदों उहदा बचपन जिथे बीतदा है उहदा उहदे ते प्रभाव पैंदा है। ते हुण आपां देखिए कि जदों बाबा बलवंत दा जन्म हुंदा 1915 दे विच, हुंदा कित्थे आ, अमृतसर दे नेड़े पिंड नेष्टा दे विच। आपां जाणदे हां कि उस समय कुछ सालां बाद ही प्रभाव की दा जलियांवाला साका बीत चुके हैं अमृतसर के, उस समय का बचपन के प्रभाव की पिया होगा, बज बज घाट का साका बीत चुके हैं। ये समय के जिस समय वह बचपन बीतता है, तो ये बचपन का जो आला दुआला सीगा, ठीक है। हिंदू घर से ये भी आ के बहुत सारिया किताबों के बिक्रमी संमत के उन्हों का जन्म दिता होया। उसका कारण यह है कि जिहड़ी पत्री लभी का दावा करते हैं कुलवीर सिंह कांगोरी, पत्री लभण का दावा करते हैं उन्होंने परिवारक मैंबरों तो, क्योंकि कुलवीर सिंह कांग भी अमृतसर के रहने वाले से, उदो बिक्रमी संमत चलता से, पर ईसवी संमत के कन्वर्ट करिए बदलीए तो वह 1915 बनता है, 8वां महीना मोटे जे तौर पर बनता है। तरीक के बारे में कि मतभेद आ, इस करके ये भी कहा जा सकता है कि जिहड़े लेखक हुंदे आ वो जन्म का एक महीना, दो महीने या साल, दो साल जे अगे पिछे भी हो जाता है, इहदे नाल जिंदगी दे उत्ते बहुता फर्क नहीं पैंदा। फर्क पैंदा कि किहड़े जे समय पैदा होया, निश्चय ही जिहड़ा बंदा 2015 च पैदा होऊ ते जिहड़ा 1915 च पैदा होऊगा उहदे च फर्क तां होऊ। बिल्कुल। ते जदों सर उन्हां दा इह जन्म आ ते बाबा बलवंत दा जिहड़ा घर दा माहौल आ तां उह किस किस्म दा, जिवें उन्हां दे जदों असीं भाई वीर सिंह नूं पढ़दे हाँ तां उन्हां दा जिहड़ा इक अपना परिवारक माहौल सी उस किस्म दा, तां बाबा बलवंत होरी वी की अपने परिवारक माहौल दा वी उन्हां ते असर है मुढ़ तों जी? देखो, जिहड़ा उह जमाना सीगा उदों हजे सिख राज गए नूं बहुते साल नहीं होए सीगे, क्योंकि पूरी तरह जिहड़ा अंग्रेजां दे अधीन पंजाब आउंदा हैगा उह 1849 ਦੇ ਵਿੱਚ ਆਉਂਦਾ ਹੈ, ਤੇ ਜਦੋਂ ਇਹਨਾਂ ਦਾ ਜਨਮ ਦਾ ਸਮਝ ਲਓ ਹਜੇ 70-75 ਸਾਲ ਬੀਤਦੇ ਆ। ਤਾਂ ਇਸ ਕਾਰਨ ਕਰਕੇ ਇਹ ਕਿ ਇੱਕ ਹਿੰਦੂ ਜਿਹੜਾ ਭਾਈਚਾਰਾ ਸੀਗਾ ਉਹ ਵੀ ਇੱਕ ਠੱਗਿਆ ਠੱਗਿਆ ਮਹਿਸੂਸ ਕਰਦਾ ਸੀ ਕਿ ਪੰਜਾਬੀਆਂ ਦਾ ਰਾਜ ਆਇਆ ਉਹ ਚਲਿਆ ਗਿਆ, ਤਾਂ ਅੰਗਰੇਜ਼ਾਂ ਦਾ ਰਾਜ ਆ ਗਿਆ ਕਿ ਕਦੇ ਮੁਗਲਾਂ ਦੇ ਅਧੀਨ ਕਦੇ ਅੰਗਰੇਜ਼ਾਂ ਦੇ ਅਧੀਨ, ਅਤੇ ਇੱਕ ਜਿਹੜੀ ਸੁਤੰਤਰਤਾ ਦੀ ਲਗਨ ਉਹ ਮਨ ਦੇ ਵਿੱਚ ਸੀ। ਉਸ ਸਮੇਂ ਦੇ ਜਿਹੜੇ ਸ਼ੌਕ ਸੀਗੇ ਉਹ ਆਮ ਕਰਕੇ ਸ਼ੌਕ ਇਹੀ ਹੁੰਦੇ ਸੀਗੇ ਕਿ ਭਲਵਾਨੀ ਕਰ ਲਈ, ਦੂਜੀ ਬੈਂਤਬਾਜ਼ੀ ਜਾਂ ਸ਼ੇਰੋ ਸ਼ਾਇਰੀ। ਅਤੇ ਸ਼ੇਰੋ ਸ਼ਾਇਰੀ ਦੇ ਵਿੱਚ ਅਸੀਂ ਗੱਲ ਕਰਦੇ ਹਾਂ ਤਾਂ ਬਾਬਾ ਬਲਵੰਤ ਆ ਜਿਹੜਾ ਉਹਨਾਂ ਦੀ ਜਿਹੜੀ ਪਹਿਲੀ ਕਿਤਾਬ ਉਹ ਉਰਦੂ 'ਚ ਛਪਦੀ ਆ,
ਠੀਕ ਹੈ ਛੇਰੇ ਹਨ ਪਤਾ ਕਾਰਨ ਇਹ ਆ ਕਿ ਉਸ ਸਮੇਂ ਆਲੇ ਦੁਆਲੇ ਦਾ ਜਿਹੜਾ ਮਾਹੌਲ ਸੀਗਾ ਉਹ ਉਰਦੂ ਦਾ ਮਾਹੌਲ ਸੀਗਾ ਕਿਉਂਕਿ ਆਪਾਂ ਜਾਣਦੇ ਹੈਗੇ ਹਾਂ ਕਿ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਯਾਨੀ ਸਰਕਾਰੀ ਭਾਸ਼ਾ ਜਿਹੜੀ ਉਹ ਉਸ ਤਰ੍ਹਾਂ ਕਹਿ ਲਓ ਕਿ ਵੀ ਫਾਰਸੀ ਜਿਹੜੀ ਦਰਬਾਰ ਦੀ ਭਾਸ਼ਾ ਉਹ ਅਰਬੀ ਉਰਦੂ ਜਾਂ ਫਾਰਸੀ ਹੁੰਦੀ ਸੀ ਤਾਂ ਅੰਗਰੇਜ਼ਾਂ ਦੇ ਆਉਣ ਨਾਲ ਹਜੇ ਅੰਗਰੇਜ਼ੀ ਦਾ ਉਹਨਾਂ ਪ੍ਰਚਲਨ ਨਹੀਂ ਸੀ ਅਤੇ ਉਰਦੂ ਦਾ ਕਾਫੀ ਬੋਲਬਾਲਾ ਸੀ ਅਤੇ ਉਹਨਾਂ 'ਤੇ ਵੀ ਉਰਦੂ ਦਾ ਅਸਰ ਸੀਗਾ ਇਸ ਮਾਹੌਲ ਦੇ ਵਿੱਚੋਂ ਉਹ ਵੱਡੇ ਹੋਏ ਜਾਂ ਉਹਨਾਂ ਦਾ ਸਾਹਿਤਕ ਜਿਹੜਾ ਸਫ਼ਰ ਸ਼ੁਰੂ ਹੁੰਦਾ ਯਾਨੀ ਅਸੀਂ ਕਹਿ ਸਕਦੇ ਹਾਂ ਜਿਹੜੀ ਉਹਨਾਂ ਦੀ ਪਹਿਲੀ ਰਚਨਾ ਉਹ ਉਰਦੂ ਦੇ ਵਿੱਚ ਜਿਹੜੀ ਰਚਨਾ ਆਉਂਦੀ ਹੈ ਜੀ ਅਤੇ ਉਸ ਤੋਂ ਬਾਅਦ ਜਿਹੜੀਆਂ ਉਹਨਾਂ ਦੀਆਂ ਬਾਕੀ ਰਚਨਾਵਾਂ ਜੀ ਬਾਕੀ ਰਚਨਾਵਾਂ ਦੇ ਉਹ ਕਿਸ ਤੋਂ ਪ੍ਰਭਾਵਿਤ ਹੁੰਦੇ ਆ ਰਚਨਾਵਾਂ ਦੇ ਵਿੱਚ ਮੁੱਖ ਤੌਰ 'ਤੇ ਉਹ ਕਿਹੜੀ ਪ੍ਰਵਿਰਤੀ ਦੇ ਵਿੱਚ ਜਾ ਕੇ ਆ ਜਿਹੜੀਆਂ ਰਚਨਾਵਾਂ ਆਪਣੀਆਂ ਕਰਦੇ ਆ ਦੇਖੋ ਜੇ ਆਪਾਂ ਉਹਨਾਂ ਦੀਆਂ ਰਚਨਾ ਦੀ ਗੱਲ ਕਰੀਏ ਨਾ ਤਾਂ ਉਹਨਾਂ ਦੀਆਂ ਜਿਹੜੀਆਂ ਰਚਨਾਵਾਂ ਉਹਨਾਂ ਦੇ ਨਾ ਆਪਾਂ ਕਹਿ ਸਕਦੇ ਹਾਂ ਕਿ ਚਾਰ ਦੌਰ ਬਣਾ ਸਕਦੇ ਹਾਂ ਠੀਕ ਇੱਕ ਦੌਰ ਤੋਂ ਲੰਘ ਗਿਆ ਕਿ ਉਰਦੂ ਵਾਲਾ ਦੂਜਾ ਜਿਹੜਾ ਦੌਰ ਹੈਗਾ ਕਿ ਜਦੋਂ ਉਹ ਕਿਤਾਬ ਛਪਾਉਂਦੇ ਆ ਆਪਣੀ ਜਿਹੜੀ ਪਹਿਲੀ ਪੰਜਾਬੀ ਦੇ ਵਿੱਚ ਜਿਹੜੀ ਕਿਤਾਬ ਛਪਦੀ ਹੈ ਉਹ ਕਿਤਾਬ ਕਦੋਂ ਛਪਦੀ ਹੈ ਜੇ ਆਪਾਂ ਦੇਖੀਏ ਤਾਂ ਕਿਤਾਬ ਉਹ ਛਪਦੀ ਹੈਗੀ ਆ ਸਾਡੇ ਕੋਲ ਜਿਹੜੀ ਕਿਤਾਬ ਉਹਨਾਂ ਦੇ ਛਪਣ ਦਾ ਵੇਰਵਾ ਮਿਲਦਾ ਕਿ ਮਹਾਨਾਚ ਆਉਂਦੀ ਆ 1941 ਦੇ ਵਿੱਚ ਭਾਰਤ ਛੱਡੋ ਅੰਦੋਲਨ ਕਦੋਂ ਚੱਲਦਾ 1942 ਦੇ ਵਿੱਚ ਠੀਕ ਹੈ ਦੂਜੀ ਕਿਤਾਬ ਆਉਂਦੀ ਆ ਅਮਰ ਗੀਤ 1942 ਦੇ ਵਿੱਚ ਤੀਜੀ ਕਿਤਾਬ ਆ ਜਿਹੜੀ ਜਵਾਲਾਮੁਖੀ ਉਹ ਛਪਦੀ ਆ 43 'ਚ ਦੇਸ਼ ਹਜੇ ਆਜ਼ਾਦ ਨਹੀਂ ਹੋਇਆ ਅਤੇ ਦੇਸ਼ ਵਿੱਚ ਚੱਲ ਕੀ ਰਿਹਾ ਭਗਤ ਸਿੰਘ ਨੂੰ ਫਾਂਸੀ ਹੋ ਚੁੱਕੀ ਹੈ ਜਲ੍ਹਿਆਂਵਾਲਾ ਕਾਂਡ ਉਹਨਾਂ ਦੇ ਬਚਪਨ ਦੇ ਸਮੇਂ ਹੀ ਬੀਤ ਚੁੱਕਿਆ ਹੈਗਾ ਬਜਬਜ ਘਾਟ ਦਾ ਸਾਕਾ ਵੀ ਪਹਿਲਾਂ ਹੀ ਹੋ ਚੁੱਕਿਆ ਹੈਗਾ ਤਾਂ ਉਸ ਸਮੇਂ ਜਿਹੜਾ ਜਿਹਨੂੰ ਕਹਿ ਸਕਦੇ ਹਾਂ ਕਿ ਦੇਸ਼ ਦੇ ਵਿੱਚ ਭਗਤ ਸਿੰਘ ਹੋਰਾਂ ਨੂੰ ਫਾਂਸੀ ਹੋ ਚੁੱਕੀ ਹੈ ਪਰ ਦੇਸ਼ ਦਾ ਮਾਹੌਲ ਪੂਰਾ ਗਰਮਾਇਆ ਹੋਇਆ ਜਿਸ ਸਮੇਂ ਉਹ ਕਵਿਤਾ ਲਿਖਣੀ ਸ਼ੁਰੂ ਕਰਦੇ ਆ ਪੰਜਾਬੀ ਦੇ ਵਿੱਚ ਜਿਹੜੀਆਂ ਉਹਦੀਆਂ ਕਿਤਾਬਾਂ ਆਉਂਦੀਆਂ 41 ਦੇ ਵਿੱਚ ਆਉਂਦੀ ਹੈਗੀ ਆ ਆਪਣੇ ਉਹਨਾਂ ਦੀ ਪਹਿਲੀ ਕਿਤਾਬ ਜਿਹਦਾ ਨਾਂ ਸੀਗਾ ਮਹਾਨਾਚ 42 ਦੇ ਵਿੱਚ ਅਮਰ ਗੀਤ ਅਤੇ 43 ਦੇ ਵਿੱਚ ਆਉਂਦੀ ਹੈ ਜਵਾਲਾਮੁਖੀ ਇਹ ਜਿਹੜੀਆਂ ਤਿੰਨੇ ਕਿਤਾਬਾਂ ਨੇ ਨਾ ਇਹ ਕਿਤਾਬਾਂ ਉਹਨਾਂ ਦਾ ਇੱਕ ਪੜਾਅ ਪੂਰਾ ਕਰਦੀਆਂ ਉਰਦੂ ਵਾਲੇ ਤੋਂ ਬਾਅਦ ਇਹ ਦੂਜਾ ਪੜਾਅ ਹੈ ਠੀਕ ਹੈ ਤੀਜਾ ਜਿਹੜਾ ਪੜਾਅ ਸ਼ੁਰੂ ਹੁੰਦਾ ਜਾਂ ਕਹਿ ਲਓ ਉਹ ਹੈਗਾ ਬੰਦਰਗਾਹ ਬੰਦਰਗਾਹ ਜਿਹੜੀ ਉਹ 1951 ਦੇ ਵਿੱਚ ਆਉਂਦੀ ਹੈ ਆਜ਼ਾਦੀ ਤੋਂ ਬਾਅਦ ਉਸ ਤੋਂ ਬਾਅਦ ਜਿਹੜੀ ਸੁਗੰਧ ਸਮੀਰ ਆ ਉਹ 59 ਦੇ ਵਿੱਚ ਸਾਹਮਣੇ ਆਉਂਦੀ ਹੈ ਠੀਕ ਹੈ ਹੁਣ ਇਹ ਕਿਤਾਬਾਂ ਉਹਨਾਂ ਦੇ ਜਿਉਂਦੇ ਜੀ ਕਵਿਤਾ ਦੀਆਂ ਛਪ ਗਈਆਂ ਸੀ ਪਹਿਲੀ ਜਿਹੜੀ ਕਿਤਾਬ ਹੈਗੀ ਆ ਉਰਦੂ ਦੀ ਦੋ ਫਿਰ ਤਿੰਨ ਕਿਤਾਬਾਂ ਲਗਾਤਾਰ 41, 42, 43 ਦੇ ਵਿੱਚ ਪੰਜਾਬੀ ਦੇ ਵਿੱਚ ਫਿਰ ਕਿਤਾਬ ਆਉਂਦੀ ਹੈਗੀ ਆ ਆਪਣੀ ਬੰਦਰਗਾਹ ਆਉਂਦੀ ਆ 51 ਦੇ ਵਿੱਚ ਅਤੇ ਜਿਹੜੀ ਸੁਗੰਧ ਸਮੀਰ ਆ ਉਹ ਆਉਂਦੀ ਆ 59 ਇਨ ਇਸ ਸਮੇਂ ਦੌਰਾਨ ਉਹਨਾਂ ਨੇ ਇੱਕ ਵਾਰਤਕ ਦੀ ਕਿਤਾਬ ਵੀ ਲਿਖੀ ਕਿਸ ਕਿਸ ਤਰ੍ਹਾਂ ਦੇ ਨਾਚ 1957 ਚ ਆਉਂਦੀ ਹੈ ਠੀਕ ਹੈ ਤਾਂ ਆਜ਼ਾਦੀ ਤੋਂ ਪਹਿਲਾਂ ਦਾ ਪੜਾਅ ਅਤੇ ਆਜ਼ਾਦੀ ਤੋਂ ਬਾਅਦ ਦਾ ਪੜਾਅ ਦੋ ਤਾਂ ਇਹ ਪੜਾਅ ਹੀ ਬਣ ਗਏ ਹੁਣ ਗੱਲ ਹੈਗੀ ਆ ਕਿ ਤੁਸੀਂ ਸਵਾਲ ਪੁੱਛਿਆ ਸੀ ਕਿ ਉਹਨਾਂ ਦੀ ਕਵਿਤਾ ਹੈ ਜਿਹੜੀ ਉਹ ਕਿਸ ਕਿਸਮ ਦੀ ਕਵਿਤਾ ਹੈ ਜਦੋਂ ਅਸੀਂ ਕਹਿੰਦੇ ਹਾਂ ਕਿ ਕਿਸ ਕਿਸਮ ਦੀ ਕਵਿਤਾ ਹੈ ਤਾਂ ਅਸੀਂ ਕੁਝ ਲੇਬਲ ਕਰ ਦਿੰਦੇ ਹਾਂ ਲੇਬਲ ਕਰ ਦਿੰਦੇ ਹਾਂ ਕਿ ਅਸੀਂ ਕਵਿਤਾ ਨੂੰ ਕਹਿ ਦਿੰਦੇ ਹਾਂ ਕਿ ਇਹ ਪ੍ਰਗਤੀਵਾਦੀ ਕਵਿਤਾ ਹੈ ਇਹ ਰੋਮਾਂਸਵਾਦੀ ਕਵਿਤਾ ਹੈ ਇਹ ਅਧਿਆਤਮਵਾਦੀ ਕਵਿਤਾ ਇਹ ਕੁਦਰਤ ਪਿਆਰ ਦੀ ਕਵਿਤਾ ਹੈ ਅਸੀਂ ਇਹ ਲੇਬਲ ਕਰ ਦਿੰਦੇ ਹਾਂ ਹੁਣ ਤੁਹਾਡਾ ਸਵਾਲ ਮੈਨੂੰ ਇਸ ਤਰ੍ਹਾਂ ਲੱਗਦਾ ਕਿ ਤੁਸੀਂ ਚਾਹ ਰਹੇ ਹਾਂ ਕਿ ਬਾਬਾ ਬਲਵੰਤ ਨੂੰ ਆਪਾਂ ਜੇ ਲੇਬਲ ਕਰਨਾ ਹੋਵੇ ਤਾਂ ਕੀ ਲੇਬਲ ਦਿੱਤਾ ਜੀ ਬਿਲਕੁਲ ਤਾਂ ਬਾਬਾ ਬਲਵੰਤ ਦਾ ਜੇ ਆਪਾਂ ਮੁੱਖ ਕੰਮ ਕਹੀਏ ਤਾਂ ਉਹ ਆਜ਼ਾਦ ਤਬੀਅਤ ਦਾ ਬਾਗੀ ਬੰਦਾ ਸੀ ਅਤੇ ਪ੍ਰਗਤੀਵਾਦ ਆ ਜਿਹੜਾ ਉਸ ਸਮੇਂ ਦੀ ਮੁੱਖ ਜਿਹੜੀ ਸਾਹਿਤਕ ਧਾਰਾ ਸੀ ਇਸ ਕਰਕੇ ਬਾਬਾ ਬਲਵੰਤ 'ਤੇ ਵੀ ਪ੍ਰਗਤੀਵਾਦ ਦਾ ਬਹੁਤ ਅਸਰ ਅਤੇ ਬਾਬਾ ਬਲਵੰਤ ਦੀਆਂ ਜਿਹੜੀਆਂ ਕਵਿਤਾਵਾਂ ਜੇ ਅਸੀਂ ਪੜ੍ਹੀਏ ਸਮਾਜਵਾਦ ਜੇ ਅਸੀਂ ਪੜ੍ਹੀਏ ਮੈਂ ਬਾਗੀ ਮੈਂ ਆਕੀ ਤਾਂ ਸਾਰੀਆਂ ਜਿਹੜੀਆਂ ਕਵਿਤਾਵਾਂ ਉਹਨਾਂ ਦੀ ਇਸ ਗੱਲ ਵੱਲ ਸੰਕੇਤ ਕਰਦੀਆਂ ਕਿ ਪ੍ਰਗਤੀਵਾਦ ਦਾ ਉਹਨਾਂ 'ਤੇ ਬਹੁਤ ਜ਼ਿਆਦਾ ਅਸਰ ਸੀਗਾ ਜਿਹੜਾ ਪ੍ਰਗਤੀਵਾਦ ਹੈ ਇੱਥੇ ਵੀ ਇੱਕ ਮੈਂ ਗੱਲ ਸਪਸ਼ਟ ਕਰ ਦੇਣੀ ਚਾਹੁੰਦਾ ਹੈ ਕਿ ਇੱਕ ਪ੍ਰਗਤੀਵਾਦ ਸੀਗਾ ਕਿ ਜਿਹੜੇ ਕਿਸੇ ਕਮਿਊਨਿਸਟ ਪਾਰਟੀ ਨਾਲ ਜੁੜ ਕੇ ਪ੍ਰਗਤੀਵਾਦ ਸੀਗਾ ਇੱਕ ਉਹ ਪ੍ਰਗਤੀਵਾਦੀ ਸੀਗੇ ਕਿ ਜਿਹੜੇ ਕਿਸੇ ਕਮਿਊਨਿਸਟ ਪਾਰਟੀ ਨਾਲ ਜੁੜੇ ਹੋਣ ਨਾ ਜੁੜੇ ਹੋਣ ਪਰ ਉਹਨਾਂ ਦਾ ਸੁਭਾਅ ਬਾਗੀ ਸੀ ਪ੍ਰਗਤੀਵਾਦ ਦੇ ਕੀ ਨਿਸ਼ਾਨੇ ਸੀਗੇ
ਸਮਾਜਵਾਦ ਦੀ ਸਥਾਪਨਾ ਕਰਨੀ, ਸਾਮਰਾਜਵਾਦ ਦਾ ਵਿਰੋਧ, ਅੰਗਰੇਜ਼ਾਂ ਦਾ ਵਿਰੋਧ ਕਰਦੇ ਸੀ। ਤਾਂ ਜੀ ਤਾਂ ਪਹਿਲੀ ਕਿਤਾਬ ਜ਼ਬਤ ਹੋਈ, ਜਿਹੜੀ ਉਰਦੂ ਦੀ ਕਿਤਾਬ ਉਹ ਤਾਂ ਜ਼ਬਤ ਹੋ ਗਈ ਸੀ ਨਾ। ਅੱਛਾ, ਉਦੋਂ ਬਾਅਦ ਫਿਰ ਮਤਲਬ ਕਿ ਜਿਹੜਾ ਦੂਜੀ ਗੱਲ ਹੈਗੀ ਆ ਕਿ ਸਮਾਜ ਦੀਆਂ ਫੋਕੀਆਂ ਰਸਮਾਂ ਰਿਵਾਜਾਂ ਤੋਂ ਬਾਗੀ ਪੁਣਾ, ਬਾਗੀ ਤੇਵਰ ਸਮਾਜਵਾਦ ਦੇ ਪੱਖ ਦੇ ਵਿੱਚ ਆ। ਉਹ ਤਾਂ ਕਹਿੰਦੇ ਹੀ ਆ ਕਿ ਵੀ ਸਮਾਜਵਾਦ ਦੀ ਗੱਲ ਕਰਦਾ ਕਵਿਤਾਵਾਂ ਉਹਦੀਆਂ ਸਮਾਜਵਾਦ ਬਾਰੇ, ਲੈਨਨ ਬਾਰੇ ਕਿਤਾਬਾਂ, ਰੂਸੋ ਬਾਰੇ ਕਿਤਾਬਾਂ, ਉਹ ਲੈਨਨ ਨੂੰ ਬੜੀ ਸ਼ਰਧਾ ਨਾਲ ਯਾਦ ਕਰਦਾ, ਰੂਸੋ ਨੂੰ ਬੜੀ ਸ਼ਰਧਾ ਨਾਲ ਯਾਦ ਕਰਦਾ। ਤਾਂ ਜਿਹੜਾ ਉਹਦਾ ਦੋ ਇਹ ਪੱਖ ਮੁੱਖ ਹੋ ਗਿਆ। ਦੂਜਾ ਜਿਹੜਾ ਹੈਗਾ ਰੋਮਾਂਸਵਾਦ, ਦੇਖੋ ਰੋਮਾਂਸਵਾਦ ਵਾਲਾ ਬੰਦਾ ਵੀ ਹੈ ਨਾ ਜਿਹੜਾ ਬੰਧਨਾਂ ਤੋਂ ਮੁਕਤ ਹੁੰਦਾ, ਚਾਹੇ ਉਹ ਪਿਆਰ ਦਾ ਬੰਧਨ, ਕਿਉਂ ਉਹ ਪਿਆਰ ਦੇ ਵਿੱਚ ਜਦੋਂ ਫਸਦਾ ਤਾਂ ਫਿਰ ਬੰਧਨ ਕਿਹਦੇ ਤੋੜਦਾ, ਧਰਮ ਦੇ ਤੋੜਦਾ, ਸਮਾਜ ਦੇ ਤੋੜਦਾ, ਜਾਤ ਦੇ ਤੋੜਦਾ। ਤਾਂ ਆਪਾਂ ਇਹ ਵੀ ਜਾਣਦੇ ਹਾਂ, ਸਾਹਿਤਕ ਹਵਾਲੇ ਮਿਲਦੇ ਆ ਕਿ ਬਾਬਾ ਬਲਵੰਤ ਆ ਜਿਹੜਾ, ਤੁਹਾਨੂੰ ਪਤਾ ਕਿ ਉਹਨਾਂ ਨੇ ਸਾਰੀ ਉਮਰ ਵਿਆਹ ਨਹੀਂ ਸੀ ਕਰਵਾਇਆ, ਪਰ ਉਹ ਇੱਕ ਲੜਕੀ ਨੂੰ ਪਿਆਰ ਕਰਦੇ ਸੀ, ਸ਼ਾਇਦ ਉਹਦਾ ਨਾਂ ਕ੍ਰਿਸ਼ਨਾ ਸੀ, ਕਿਉਂਕਿ ਉਹਦੀਆਂ ਬਹੁਤ ਸਾਰੀਆਂ ਕਵਿਤਾਵਾਂ ਦੇ ਵਿੱਚ ਕ੍ਰਿਸ਼ਨਾ ਦਾ ਨਾਂ ਆਉਂਦਾ। ਠੀਕ ਹੈ, ਉਹ ਇਹ ਕਿ ਅਲੰਕਾਰਕ ਤੌਰ 'ਤੇ ਵੀ ਆਉਂਦਾ ਅਤੇ ਸਿੱਧੇ ਤੌਰ 'ਤੇ ਵੀ ਆਉਂਦਾ। ਤਾਂ ਕ੍ਰਿਸ਼ਨ ਹੈ ਜਿਹੜਾ ਉਹਨੂੰ ਉਹ ਪਿਆਰ ਕਰਦਾ ਸੀ, ਤਾਂ ਉਹਦੀ ਕਵਿਤਾਵਾਂ ਦੇ ਵਿੱਚ ਬਹੁਤ ਸਾਰਾ ਰੋਮਾਂਸ ਵੀ ਆ। ਤੇਰਾ ਇੱਕ ਦਿਲ ਹੈ ਜਾਂ ਦੋ, ਆਪੇ ਆਖੇ ਮੈਂ ਤੇਰੀ ਤੇਰੀ, ਆਪੇ ਆਖੇ ਨਸ਼ੋ, ਤੇਰੇ ਇੱਕ ਦਿਲ ਹੈ ਜਾਂ ਦੋ। ਤਾਂ ਅਸੀਂ ਕਹਿ ਸਕਦੇ ਹਾਂ ਕਿ ਉਹਨਾਂ ਦੀਆਂ ਜਿਹੜੀਆਂ ਕਵਿਤਾਵਾਂ ਉਹ ਰੋਮਾਂਸਵਾਦੀ ਕਵਿਤਾ, ਜਿਹੜਾ ਉਹਨਾਂ ਦੀ ਕਵਿਤਾ ਇੱਕ ਹਾਰ ਮੇਰੇ ਖਿਆਲ ਰੋਮਾਂਸਵਾਦੀ ਜਾਂ ਕਹਿ ਲੋ ਕਿ ਮੁਹੱਬਤ ਦੀ ਜਾਂ ਪਿਆਰ ਦੀ ਕਵਿਤਾ ਉਹਦੀ ਕਹੀ ਜਾ ਸਕਦੀ ਹੈ। ਠੀਕ ਹੈ, ਤੀਜਾ ਜਿਹੜਾ ਉਹਦਾ ਵਿਸ਼ਾ ਹੈਗਾ ਉਹ ਕਿਹਾ ਜਾ ਸਕਦਾ ਕਿ ਅਧਿਆਤਮਵਾਦ ਕਹਿੰਦੇ ਆ, ਕੁਝ ਲੋਕ ਕਹਿੰਦੇ ਆ ਕਿ ਅਧਿਆਤਮਵਾਦੀ ਕਵਿਤਾਵਾਂ ਨੇ। ਕੁਲਵੀਰ ਸਿੰਘ ਕਾਂਗ ਨੇ ਵੀ ਇੱਕ ਦੋ ਥਾਵਾਂ 'ਤੇ ਜ਼ਿਕਰ ਕੀਤਾ, ਕਿਰਪਾਲ ਸਿੰਘ ਕਸੇਲ ਨੇ ਵੀ ਇੱਕ ਦੋ ਥਾਵਾਂ 'ਤੇ ਕਿਹਾ ਕਿ ਉਹ ਅਧਿਆਤਮਵਾਦੀ ਕਵਿਤਾਵਾਂ ਲਿਖਦਾ ਸੀ। ਜਿੱਥੋਂ ਤੱਕ ਮੇਰੀ ਸਮਝ ਆ, ਮੈਨੂੰ ਅਧਿਆਤਮਵਾਦੀ ਕਵਿਤਾਵਾਂ ਨਹੀਂ ਲਿਖੀਆਂ, ਮੈਨੂੰ ਲੱਗਿਆ ਕਿ ਉਹ ਅਦਭੁਤਤਾ 'ਤੇ ਵਸਮਾਦਤਾ ਦਾ ਕਵੀ ਆ। ਠੀਕ ਆ, ਸ਼ਿਵ ਨਾਚ ਹੋ ਗਿਆ, ਮਤਵਾਲਾ ਜਿਹੜਾ ਉਹਦੀ ਕਵਿਤਾ ਦੇ ਵਿੱਚ ਵਾਰ ਵਾਰ ਆਉਂਦਾ ਕਿ ਸ਼ਿਵ ਨਾਚ ਆ ਜਿਹੜਾ ਬਾਹਾਂ ਖੋਲ ਕਰੇ, ਨਾਚ ਆ ਜਿਹੜਾ ਉਹ ਮਤਵਾਲੇ ਦੀਆਂ ਜਿਹੜੀਆਂ ਗੱਲਾਂ, ਉਹ ਆ ਕਿ ਕੁਦਰਤ ਦੇ ਬਾਰੇ ਮਨੁੱਖ ਆ ਜਿਹੜਾ ਉਹ ਉਹਨੂੰ ਉਹਦੀ ਵਿਰਾਟਤਾ ਦੇਖ ਕੇ ਵਸਮਾਦ 'ਚ ਆ ਜਾਂਦਾ ਹੈ, ਉਹ ਵਸਮਾਦ ਵੀ ਉਹਦੀ ਕਵਿਤਾ ਦਾ ਹਿੱਸਾ ਹੈ। ਜਿਹੜਾ ਰਵਾਇਤੀ ਕਿਸਮ ਦਾ ਹੈਗਾ ਨਾ ਅਧਿਆਤਮਵਾਦ, ਜਿਹੋ ਜਿਹਾ ਸਾਨੂੰ ਭਾਈ ਵੀਰ ਸਿੰਘ 'ਚ ਮਿਲਦਾ, ਉਹੋ ਜਿਹਾ ਉਹਦੇ ਵਿੱਚ ਅਧਿਆਤਮਵਾਦ ਨਹੀਂ, ਉਹਦਾ ਅਧਿਆਤਮਵਾਦ ਵੀ ਵੱਖਰਾ, ਉਹ ਵਸਮਾਦਤਾ ਦਾ, ਅਸਚਰਜਤਾ ਦਾ, ਹੈਰਾਨੀ ਦਾ, ਤੇ ਕੁਦਰਤ ਜਾਂ ਕੁਦਰਤ ਦਾ ਜਿਹੜਾ ਰੱਬੀ ਖੇਲ ਕਹਿ ਲਓ ਜਾਂ ਕੁਦਰਤ ਦਾ ਖੇਲ ਕਹਿ ਲਓ, ਉਹ ਉਹਦੇ ਵਿੱਚ ਉਹ ਭਾਗੀਦਾਰ ਬਣਦਾ ਤੇ ਉਹਦੇ ਵਿੱਚ ਉਹ ਹਿੱਸਾ ਲੈਂਦਾ। ਤਾਂ ਇਹ ਤਿੰਨ ਵਿਸ਼ੇ ਪ੍ਰਮੁੱਖ ਨੇ। ਯਾਨੀ ਅਸੀਂ ਹੁਣ ਜੇਕਰ ਇਹਦੀ ਗੱਲ ਕਰੀਏ ਤਾਂ ਉਹ ਪ੍ਰਗਤੀਵਾਦੀ ਹੋਣ ਦੇ ਨਾਲ ਨਾਲ ਅਸੀਂ ਉਹਨੂੰ ਰੋਮਾਂਸ 'ਚ ਵੀ ਰੱਖ ਸਕਦੇ ਹਾਂ? ਬਿਲਕੁਲ, ਕਿਉਂਕਿ ਉਸ ਵੇਲੇ ਦੀ ਧਾਰਾ ਹੀ ਮੁੱਖ ਤਰ੍ਹਾਂ ਦੀ ਇਹ ਸੀ, ਜਦੋਂ ਅਸੀਂ ਇਹੀ ਸਮਾਂ ਹੈ ਅੰਮ੍ਰਿਤਾ ਪ੍ਰੀਤਮ ਮੋਹਨ ਸਿੰਘ ਦਾ, ਉਹਨਾਂ ਦੀ ਧਾਰਾ ਨੂੰ ਵੀ ਅਸੀਂ ਕਹਿੰਦੇ ਹਾਂ ਕਿ ਪ੍ਰਗਤੀਵਾਦੀ ਰੋਮਾਂਸਵਾਦੀ ਕਾਵਿ ਧਾਰਾ। ਤਾਂ ਉਹਦੇ ਵਿੱਚ ਪ੍ਰਗਤੀਵਾਦ ਵੀ ਹੈ ਤੇ ਰੋਮਾਂਸਵਾਦ ਵੀ ਹੈ, ਦੋਹਾਂ ਵਿੱਚ ਵਿਰੋਧ ਨਹੀਂ, ਦੋਵੇਂ ਸਮਿਲਿਤ ਚੱਲਦੇ ਆ, ਨਾਲੋ ਨਾਲ ਚੱਲਦੇ ਆ। ਇਹੀ ਗੱਲ ਬਾਬਾ ਬਲਵੰਤ 'ਚ ਵੀ ਚੱਲਦੀ ਹੈ, ਅਧਿਆਤਮਵਾਦ ਵੀ ਚੱਲਦਾ। ਇੱਕ ਗੱਲ ਵੱਲ ਮੈਂ ਹੋਰ ਧਿਆਨ ਦਿਵਾਉਣਾ ਚਾਹੁੰਦਾ ਕਿ ਬਾਬਾ ਬਲਵੰਤ ਦੀਆਂ ਕੁਝ ਜਿਹੜੀਆਂ ਕਵਿਤਾਵਾਂ ਨੇ ਨਾ, ਉਹ ਕਵਿਤਾਵਾਂ ਜਿਹੜੀਆਂ ਉਹ ਭਾਰਤੀ ਪਰੰਪਰਾ ਦੀਆਂ ਜਿਹੜੀਆਂ ਬਿਲਡਿੰਗਾਂ ਨੇ, ਜਿਹੜੇ ਭਾਰਤੀ ਸੱਭਿਆਚਾਰ ਦੀਆਂ, ਸੱਭਿਅਤਾ ਦੀਆਂ ਪ੍ਰਾਪਤੀਆਂ ਨੇ, ਉਹਨਾਂ ਦਾ ਜਸ਼ਨ ਵੀ ਆ। ਕਿ ਬਾਗਾਂ ਦੀ ਗੱਲ, ਦਰਖਤਾਂ ਦੀ ਗੱਲ, ਇਮਾਰਤਾਂ ਦੀ ਗੱਲ, ਤਾਂ ਬਾਬਾ ਬਲਵੰਤ ਆ ਜਿਹੜਾ ਉਹ ਕੁਦਰਤ ਨੂੰ ਵੀ ਪਿਆਰ ਕਰਦਾ, ਅਧਿਆਤਮਵਾਦੀ ਵੀ ਹੈ, ਪ੍ਰਗਤੀਵਾਦੀ ਵੀ ਹੈ, ਰੋਮਾਂਸਵਾਦੀ ਵੀ ਹੈ। ਅਸੀਂ ਇਹ ਨਹੀਂ ਕਹਿ ਸਕਦੇ ਕਿ ਉਹ ਇਹ ਨਹੀਂ ਹੈ ਅਤੇ ਆਹ ਹੈਗਾ। ਤਾਂ ਵੈਸੇ ਕੋਈ ਵੀ ਕਵੀ ਹੈ ਜਿਹੜਾ ਉਹ ਆਪਣੇ ਸਮੇਂ ਦੇ ਭਾਵਾਂ ਤੋਂ ਮੁਕਤ ਨਹੀਂ ਹੁੰਦਾ, ਉਹ ਸਾਰਾ ਕੁਛ ਰਲਿਆ ਮਿਲਿਆ ਹੀ ਉਹਦੀ ਕਵਿਤਾ ਦੇ ਵਿੱਚ ਮੌਜੂਦ ਹੁੰਦਾ। ਠੀਕ ਆ, ਅਗਲੀ ਗੱਲ ਸਰ ਇਹ ਆ, ਜਿਹੜਾ ਉਹਨਾਂ ਦੀ ਇੱਕ ਆਪਾਂ ਰਚਨਾ ਅਮਰ ਗੀਤ ਦੀ ਗੱਲ ਕਰੀ ਆ, ਤੇ ਅਮਰ ਗੀਤ ਨੂੰ ਇਹ ਮੰਨਿਆ ਜਾਂਦਾ ਵੀ ਇਹ ਉਹਨਾਂ ਦੀ ਗੀਤਾਂ ਦੀ ਰਚਨਾ। ਤਾਂ ਜਿਹੜੇ ਬਾਬਾ ਬਲਵੰਤ ਆ, ਇਹ ਇਹਨਾਂ ਦੀ ਕੋਈ ਰਚਨਾ, ਇਸ ਤਰ੍ਹਾਂ ਦੀਆਂ ਹੋਰ ਰਚਨਾਵਾਂ ਆਪਾਂ ਨੂੰ ਕਵਿਤਾ ਤੋਂ ਬਾਅਦ ਗਜ਼ਲ ਜਾਂ ਗੀਤ ਕੋਈ ਆਪਾਂ ਹੋਰ ਹੈ ਆ ਜੀ ਇਹਨਾਂ ਦੀਆਂ? ਨਹੀਂ, ਦੇਖੋ ਜਿਹੜੀ ਉਹ ਦੌਰ ਸੀਗਾ, ਪਹਿਲੀ ਗੱਲ ਤਾਂ ਉਹ ਛੰਦਬੱਧ ਕਵਿਤਾ ਦਾ ਦੌਰ ਸੀਗਾ, ਅਤੇ ਜ਼ਿਆਦਾਤਰ ਬਾਬਾ ਬਲਵੰਤ ਨੇ ਵੀ ਛੰਦਬੱਧ ਕਵਿਤਾਵਾਂ ਲਿਖੀਆਂ, ਹਾਲਾਂਕਿ ਕੁਝ ਕਵਿਤਾਵਾਂ ਉਹਨਾਂ ਨੇ ਖੁੱਲ੍ਹੀਆਂ ਕਵਿਤਾਵਾਂ ਵੀ ਲਿਖੀਆਂ।
ਗਜ਼ਲ ਵੀ ਉਹਨਾਂ ਨੇ ਲਿਖੀ ਤੇ ਗੀਤ ਵੀ ਲਿਖੇ ਤੇ ਛੰਦਬੱਧ ਕਵਿਤਾਵਾਂ ਵੀ ਲਿਖੀਆਂ। ਇੱਥੋਂ ਤੱਕ ਕਿ ਉਹਨਾਂ ਨੇ ਪ੍ਰਯੋਗ ਸੋਨਟ ਦਾ ਵੀ ਕੀਤਾ, ਇਹ ਵੀ ਇੱਕ ਅੰਗਰੇਜ਼ੀ ਦੀ ਸਿਨਫ ਸੀਗੀ ਸੋਨਟ, ਉਹ ਵੀ ਲਿਖੀਆਂ। ਇਹ ਇਸ ਗੱਲ ਨੂੰ ਕਲੀਅਰ ਕਰਦੇ ਜੀ, ਸੋਨਟ ਕੀ? ਸੋਨਟ ਆ ਜਿਹੜੀ ਉਹ ਅੰਗਰੇਜ਼ੀ ਦਾ ਇੱਕ ਰੂਪ ਹੈਗਾ ਜਿਹਦੇ ਵਿੱਚ ਵਿਸ਼ੇਸ਼ ਕਿਸਮ ਦਾ ਜਿਹੜਾ ਅੰਗਰੇਜ਼ੀ ਮੀਟਰ ਵਰਤਿਆ ਜਾਂਦਾ। ਪਰ ਬਾਬਾ ਬਲਵੰਤ ਦੀ ਜਿਹੜੀ ਮਹਾਰਤ ਸੀ ਉਹ ਛੰਦਬੱਧ ਕਵਿਤਾਵਾਂ, ਗੀਤਾਂ ਅਤੇ ਗਜ਼ਲਾਂ ਦੇ ਵਿੱਚ ਸੀ। ਇਹ ਗਜ਼ਲ ਲਈ ਮੈਂ ਇਸ ਗੱਲ ਕਰਕੇ ਕਹਿ ਰਿਹਾ ਕਿ ਜਿਹੜਾ ਬਾਬਾ ਬਲਵੰਤ ਆ ਉਹ ਉਰਦੂ ਦਾ ਜਾਣਕਾਰ ਸੀਗਾ ਅਤੇ ਪੰਜਾਬੀ ਵਿੱਚ ਜਿਹੜੀ ਗਜ਼ਲ ਆ ਉਰਦੂ ਦੇ ਪ੍ਰਭਾਵ ਅਧੀਨ ਆਈ। ਇੱਥੋਂ ਕਿ ਉਹਨਾਂ ਦੀਆਂ ਕਿਤਾਬਾਂ ਦੇ ਵਿੱਚ ਜੇ ਅਸੀਂ ਦੇਖੀਏ ਤਾਂ ਉਹਨਾਂ ਦੇ ਨਾ ਜਿਹੜੀ ਉਹਨੂੰ ਬੌਧਿਕ ਕਵੀ ਵੀ ਕਿਹਾ ਜਾਂਦਾ, ਬੌਧਿਕ ਕਵੀ ਵੀ ਕਿਹਾ ਜਾਂਦਾ। ਬੌਧਿਕ ਕਵੀ ਕਹਿਣ ਤੋਂ ਭਾਵ ਇਹ ਕਿ ਉਹ ਮੋਟੇ ਠੁੱਲੇ ਭਾਵਾਂ ਦੀ ਬਜਾਏ ਸੂਖਮ ਬੌਧਿਕ ਅਤੇ ਅਚੇਰੇ ਭਾਵਾਂ ਦਾ ਚਤੇਰਾ ਸੀਗਾ। ਇਸੇ ਕਰਕੇ ਜਿਹੜੀ ਉਹਨਾਂ ਦੀ ਭਾਸ਼ਾ ਹੈ ਨਾ ਉਹ ਵੀ ਜੇ ਤੁਸੀਂ ਵੇਖੋ ਤਾਂ ਉਹਦੇ ਵਿੱਚ ਉਰਦੂ ਦੇ ਸ਼ਬਦ ਵੀ ਆ, ਫਾਰਸੀ ਦੇ ਸ਼ਬਦ ਵੀ ਆ, ਗੂੜ ਹਿੰਦੀ ਦੇ ਸ਼ਬਦ ਵੀ ਆ, ਜਿਹਨੂੰ ਕਈ ਵਾਰੀ ਸੰਸਕ੍ਰਿਤ ਦੇ ਸ਼ਬਦ ਵੀ ਆ। ਤੇ ਉਹਦੀ ਇੱਕ ਭਾਸ਼ਾ ਦੀ ਅਮੀਰੀ ਆ ਜਿਹੜੀ ਉਹ ਬਾਬਾ ਬਲਵੰਤ ਦੀ ਇੱਕ ਵੱਖਰੇ ਕਿਸਮ ਦੀ ਅਮੀਰੀ ਆ। ਠੀਕ ਆ। ਤੇ ਇਸ ਤੋਂ ਇਲਾਵਾ ਜਿਹੜੇ ਬਾਬਾ ਬਲਵੰਤ ਆ ਜੀ ਉਹ ਉਹਨਾਂ ਦੀਆਂ ਰਚਨਾਵਾਂ ਜਿਹੜੀਆਂ ਆਪਾਂ ਦੇਖੀਆਂ ਕਵਿਤਾ ਦੇ ਅਧੀਨ ਸਾਰਾ ਕੁਛ ਆ ਜਿਹੜੀ ਉਹ ਭਾਵਾਂ ਉਹਨਾਂ ਨੇ ਗਜ਼ਲ ਲਿਖੀ ਆ ਅਤੇ ਭਾਵਾਂ ਜੇਕਰ ਉਹਨਾਂ ਦੇ ਗੀਤ ਵੀ ਆ ਤਾਂ ਉਹ ਸਾਰੇ ਇਹਨਾਂ ਸੰਗ੍ਰਹਿ ਦੇ ਵਿੱਚ ਹੀ ਆ, ਜਿਹੜੇ ਉਹਨਾਂ ਦੇ ਚਾਰ ਆਏ ਆ ਵੱਖਰਾ ਨਹੀਂ ਆਇਆ ਇਸ ਤੋਂ। ਇਹੀ ਹੈ ਜੀ। ਨਹੀਂ ਵੇਖੋ ਉਹਨਾਂ ਦੀ ਮੌਤ ਤੋਂ ਬਾਅਦ ਜਿਹੜੀਆਂ ਰਚਨਾਵਾਂ ਇਹ ਸੀਗੀਆਂ ਸਾਰੀਆਂ ਉਹਨਾਂ ਦੀਆਂ ਛਪੀਆਂ ਹੋਈਆਂ, ਉਹ ਸਾਰੀ ਬਾਬਾ ਬਲਵੰਤ ਰਚਨਾਵਲੀ ਦੇ ਨਾਂ ਥੱਲੇ ਛਪੀਆਂ ਹੋਈਆਂ। ਠੀਕ ਹੈ। ਦੂਜੇ ਪਾਸੇ ਕਿ ਜਿਹੜੀ ਉਹਨਾਂ ਦੀ ਵਾਰਤਕ ਦੀ ਰਚਨਾ ਬਾਹਰ ਰਹਿ ਗਈ ਸੀ, ਕਿਸ ਕਿਸ ਤਰ੍ਹਾਂ ਦੇ ਨਾਚ ਤੋਂ ਬਗੈਰ ਜਿਹੜੀ ਬਾਹਰ ਰਹਿ ਗਈ ਸੀ ਉਹਨਾਂ ਦੀਆਂ ਵਾਰਤਕ ਰਚਨਾਵਾਂ, ਉਹ ਵੀ ਇਕੱਠੀਆਂ ਕਰਕੇ ਛਪੀਆਂ ਹੋਈਆਂ ਨੇ ਇਸ ਵੇਲੇ। ਠੀਕ ਹੈ। ਪ੍ਰਕਾਸ਼ਿਤ ਹੋ ਚੁੱਕੀਆਂ। ਠੀਕ ਹੈ। ਤਾਂ ਪਰ ਉਹਨਾਂ ਦੀ ਲਿਖਤ ਬਹੁਤ ਹੀ ਤਾਂ ਜਿਹਨਾਂ ਦੇ ਜਿਉਂਦੇ ਜੀ ਛਪੀ ਹੋਈ ਸੀ, ਥੋੜ੍ਹੀ ਲਿਖਤ ਸੀ ਜਿਹੜੀ ਬਾਹਰ ਰਹੀ ਆ। ਅਤੇ ਜੇ ਮੈਂ ਸਾਰੇ ਵਿੱਚ ਆਖਰੀ ਸਵਾਲ ਪੁੱਛਾਂ, ਸਵਾਲ ਨਹੀਂ ਮਤਲਬ ਆਖਰੀ ਜਾਣਕਾਰੀ ਲਵਾਂ, ਤਾਂ ਬਾਬਾ ਬਲਵੰਤ ਆ ਜਿਹੜੇ ਉਹ ਫਿਰ ਕਦੋਂ ਉਹਨਾਂ ਦੀ ਮੌਤ ਕਿਸ ਸਮੇਂ ਹੁੰਦੀ ਹੈ? 1972 ਦੇ ਵਿੱਚ ਉਹਨਾਂ ਦੀ ਮੌਤ 1972 ਦੇ ਵਿੱਚ ਦਿੱਲੀ ਦੇ ਵਿੱਚ ਹੁੰਦੀ ਹੈ। ਉਹਦੇ ਬਾਰੇ ਵੀ ਇੱਕ ਕਥਾ ਹੈਗੀ ਆ, ਸਿਰਫ ਵਿਦਿਆਰਥੀਆਂ ਦੀ ਦਿਲਚਸਪੀ ਲਈ ਉਹ ਦੱਸ ਦਿੰਦੇ ਹਾਂ ਕਥਾ ਕਿ ਬਾਬਾ ਬਲਵੰਤ ਆ ਜਿਹੜੇ ਦਿੱਲੀ ਰਹਿੰਦੇ ਸੀ ਅਤੇ ਆਮ ਕਰਕੇ ਕਿ ਕੋਈ ਉਸ ਤਰ੍ਹਾਂ ਦਾ ਕੋਈ ਵਾਜਵਾਂ ਕੰਮ ਨਹੀਂ ਕਰਦੇ ਸੀ। ਠੀਕ ਆ ਕਿ ਕਵੀ ਸੀਗੇ, ਬਸ ਤੁਰਦੇ ਫਿਰਦੇ ਰਹਿੰਦੇ ਸੀ, ਗਲ 'ਚ ਝੋਲਾ ਪਾਇਆ ਸੀ, ਵਿੱਚ ਕਿਤਾਬਾਂ ਸੀਗੀਆਂ। ਅਤੇ ਦਿੱਲੀ ਦੀ ਜਿਵੇਂ ਅੱਜ ਕੱਲ੍ਹ ਗਰਮੀ ਚੱਲ ਰਹੀ ਹੈ, ਜਿਵੇਂ ਹੁੰਦੀ ਆ ਜੁਲਾਈ ਅਗਸਤ ਜੂਨ ਜੁਲਾਈ ਦੇ ਵਿੱਚ ਸਾਡੇ ਗਰਮੀ, ਗਰਮੀ ਦੇ ਵਿੱਚ ਲੂ ਲੱਗਣ ਨਾਲ ਸੜਕ 'ਤੇ ਉਹਨਾਂ ਦੀ ਮੌਤ ਹੋ ਗਈ। ਅਤੇ ਕਿਹਾ ਜਾਂਦਾ ਕਿ ਉਸ ਸਮੇਂ ਪੁਲਿਸ ਨੇ ਉਹਦਾ ਜਦੋਂ ਕਿਤਾਬਾਂ ਟੋਲੀਆਂ ਤਾਂ ਪੰਜਾਬੀ ਦੀਆਂ ਕਿਤਾਬਾਂ ਨਿਕਲੀਆਂ। ਕਿਹਾ ਜਾਂਦਾ ਕਿ ਉਸ ਸਮੇਂ ਦੀ ਇੱਕ ਵੱਡੀ ਕਵਿਤਰੀ ਅੰਮ੍ਰਿਤਾ ਪ੍ਰੀਤਮ ਵੀ ਦਿੱਲੀ 'ਚ ਰਹਿੰਦੀ ਸੀ ਅਤੇ ਉਹਨਾਂ ਨੇ ਉਹਨਾਂ ਨੂੰ ਕਿਹਾ ਕਿ ਬਈ ਕਿਸੇ ਪੰਜਾਬੀ ਕਵੀ ਦੀ ਮੌਤ ਹੋ ਗਈ ਅਤੇ ਵੀ ਤੁਸੀਂ ਆ ਕੇ ਬੰਦਾ ਪਛਾਣ। ਕਿਹਾ ਜਾਂਦਾ ਕਿ ਅੰਮ੍ਰਿਤਾ ਪ੍ਰੀਤਮ ਨਹੀਂ ਆਈ। ਇਹ ਇੱਕ ਦੋਸ਼ ਜਿਹਾ ਲੱਗਦਾ, ਇਹ ਗੱਲ ਜੀ ਸਾਹਿਤਕ ਹਲਕਿਆਂ ਵਿੱਚ ਚੱਲਦੀ ਰਹਿੰਦੀ। ਪਰ ਮੈਂ ਜਿੱਥੇ ਤੱਕ ਸਮਝਦਾ ਹੈਗਾ ਕਿ ਕਿਸੇ ਵੀ ਬੰਦੇ ਦੀ ਆਏ ਅਚਾਨਕ ਸੜਕ 'ਤੇ ਮੌਤ ਹੋ ਸਕਦੀ ਹੈ ਅਤੇ ਪੁਲਿਸ ਵਾਲੇ ਜੇ ਕਿਸੇ ਨੂੰ ਫੋਨ ਕਰਨ ਅਤੇ ਜਿਹੜੀ ਇੱਕ ਔਰਤ ਆਪਦੇ ਉਦੋਂ ਮੈਂ ਕਿ ਘਰ ਗ੍ਰਹਿਸਥੀ ਉਹਦਾ ਮੈਂ ਕਿ ਟੁੱਟਣ ਦੇ ਰੂਪ ਦੇ ਵਿੱਚ ਸੀਗਾ ਅਤੇ ਉਹ ਰਹਿ ਰਹੀ ਹੈ ਇਕੱਲੀ, ਉਹਨੂੰ ਮੈਂ ਕਿ ਆਉਣਾ ਮੁਸ਼ਕਲ ਹੁੰਦਾ ਤਾਂ ਉਹ ਨਹੀਂ ਆਈ। ਪਰ ਇਹ ਗੱਲ ਬਹੁਤ ਚਰਚਾ 'ਚ ਰਹੀ ਕਿ ਇੱਕ ਕਵੀ ਹੈ ਜਿਹੜਾ ਪੰਜਾਬੀ ਦਾ ਉਹ ਸੜਕ 'ਤੇ ਮਰ ਗਿਆ, ਤਾਂ ਨਿਸ਼ਚੈ ਹੀ ਉਹਦੀ ਇਸ ਤਰ੍ਹਾਂ ਮੌਤ ਲੂ ਲੱਗਣ ਨਾਲ ਹੋਈ ਸੀਗੀ, ਸਨਸਟਰੋਕ ਹੋ ਗਿਆ ਸੀਗਾ। ਤਾਂ ਪਰ ਸ਼ਾਇਰੀ ਉਹਦੀ ਬੜੀ ਨਰੋਈ ਆ, ਬੜੀ ਵਧੀਆ, ਬਹੁਤ ਸਾਰੀਆਂ ਜਿਹੜੀਆਂ ਉਹਦੀਆਂ ਕਵਿਤਾਵਾਂ ਅੱਜ ਵੀ ਬੜੀਆਂ ਮਹੱਤਵਪੂਰਨ। ਚਲੋ ਸਰ, ਬਹੁਤ ਮਿਹਰਬਾਨੀ ਜੀ ਤੁਹਾਡੀ, ਕਿਉਂਕਿ ਕੁਛ ਕੁ ਸਵਾਲ ਆ ਜਿਹੜੇ ਇਹ ਮੇਰੇ ਆਪ ਦੇ ਵੀ ਮਨ ਦੇ ਵਿੱਚ ਸੀ ਅਤੇ ਇਹ ਮੈਂ ਕੋਸ਼ਿਸ਼ ਕੀਤੀ ਆ ਵਿਦਿਆਰਥੀਆਂ ਦੇ ਪੱਧਰ ਤੋਂ, ਉਹ ਚਾਹੇ ਇਹਨਾਂ ਨੂੰ MA ਦੇ ਪੱਧਰ 'ਤੇ ਪੜ੍ਹਦੇ ਆ ਚਾਹੇ ਉਹ ਵੈਸੇ ਵੀ ਜਿੱਥੇ ਵੀ ਬਾਬਾ ਬਲਵੰਤ ਦੀ ਗੱਲ ਆਉਂਦੀ ਆ, ਅਤੇ ਮੈਨੂੰ ਲੱਗਦਾ ਵੀ ਉਹਨਾਂ ਲਈ ਇਹ ਲਾਹੇਵੰਦ ਵੀ ਜਾਣਕਾਰੀ ਹੋਊਗੀ ਅਤੇ ਮਹੱਤਵਪੂਰਨ ਵੀ ਹੋਊਗੀ। ਬਹੁਤ ਮਿਹਰਬਾਨੀ ਸਰ।